ਹਾਰੇ ਰੱਬ ਦਾ ਖੋਜ ਖੁਰਾ ਨਾ ਮਿਲਿਆ ਸਜਦੇ ਕਰ ਕਰ ਹਾਰੇ ਭੁੱਲੇ ਸ਼ਾ ਰੱਬ ਉਸ ਨੂੰ ਮਿਲਦਾ ਜਿਹੜਾ ਪੀਰ ਤੋਂ ਦਮ ਮਨਵਾਰੇ ਜੇ ਤੂੰ ਮਾਂ ਪਿਓ ਨੂੰ ਨਾ ਕੀਤਾ ਰਾਜ਼ੀ ਆਪਣੀ
ਆਪਣੀ ਸੁਹਾਗ ਰਾਤ ਵਾਲੇ ਦਿਨ ਆਪਣੀ ਬੁੱਢੀ ਦਾ ਘੁੱਟ ਚੁੱਕ ਕੇ ਕਹਿੰਦਾ ਜਾਨੂ ਤੁਸੀਂ ਮੇਰੇ ਕਹਿਣ ਤੇ ਚਲਾਣਾ ਕਹਿੰਦੀ ਲੱਖ ਲਾਣਾ ਤੇ ਹਜੇ ਵਿਆਹ ਤੇ ਜੇ ਵਿਆਹ ਤੋਂ ਬਾਅਦ ਫੇਰ ਚਲਾਣਾ ਗਰਮੀਆਂ ਕਹਿੰਦਾ ਪਿਓ ਮਰਿਆ ਲੋਕਾਂ ਨੇ ਆਲੇ ਦੁਆਲੇ ਬਰਫ਼ ਲਈ ਆਪਣੇ ਪਿਓ ਨੂੰ ਜਾ ਕਹਿੰਦਾ ਬਾਈ ਉੱਠ ਕੇ ਬਰਫ਼ ਦਿਓ ਗਾ ਤੁਹਾਡੀ ਜਾਨ ਨੂੰ ਰੋਣ ਲਈ ਤੇਰੀ ਲਾਸ਼ ਮੁਸ ਰਹੀ ਏ ਉਹ ਸਾਰੇ ਇਕੱਲੇ ਹੀ ਬੈਠਾ ਜੇਬ ਕਦਰੇ ਬਾਹਰ ਚੱਲਣਾ ਮੈਂ ਜਿਹੜੇ ਜਹਾਜ ਤੂੰ ਬੈਠਾ ਅੰਦਰ ਚੱਲਣਾ ਤੇਰੇ ਮੂੰਹ ਦੀ ਕੀ ਤਾਰੀਫ ਕਰਾਂ ਤੇਰੇ ਵਾਲ ਵਾਲ ਦੇ ਵਿੱਚ ਜੂ ਸਿੰਗਲ ਹਰਾਮ ਦੇ ਬੜੇ ਵੇਖੇ ਪਰ ਡਬਲ ਹਰਾਮ ਦਾ ਤੂੰ ਨਵਾਂ ਖੋਤਾ ਲਿਆਂਦਾ ਹਫ਼ਤੇ ਬਾਅਦ ਹੀ ਫੁੱਟੀ ਜਾਵੇ ਬੱਚਿਆ ਨਵਾਂ ਕਿਹੜਾ ਖੋਤਾ ਹੁੰਦਾ ਮੇਰੀ ਵਾਰੀ ਨਾ ਮੇਰੀ ਵਾਰੀ ਹੈ ਪੁੱਤਰ ਤੇਰੀ ਵਾਰੀ ਨਹੀਂ ਤੇਰੀ ਵਾਰੀ 'ਚ ਫਰਕ ਹੈ ਤੇਰੀ ਵਾਰੀ ਉਹ ਚਾਚੇ ਦੀ ਵਾਰੀ ਨਵਾਂ ਖੋਤਾ ਲਿਆਂਦਾ ਹਫ਼ਤੇ ਬਾਅਦ ਹੀ ਫੁੱਟੀ ਜਾਵੇ ਮੈਂ ਕਿਹਾ ਖੈਰ ਹਫ਼ਤੇ ਬਾਅਦ ਹੀ ਫੁੱਟੀ ਜਾ ਰਿਹਾ ਕਹਿੰਦਾ ਜਦੋਂ ਮੈਂ ਖੋਤਾ ਲਿਆਂਦਾ ਫੁੱਟੀ ਮੈਨੂੰ ਬੰਦੇ ਨਹੀਂ ਸਮਝ ਜਨਾਜ਼ੇ ਤੇ ਖਲੋ ਕਹਿੰਦਾ ਭਾਈ ਜਿਹਨੇ ਮੇਰੇ ਪਿਓ ਕੋ ਪੈਸਾ ਲਾਣਾ ਕੋਈ ਤਾਂ ਹੱਥ ਖੜਾ ਕਰ ਦੇਵੇ ਓਏ ਅਜੇ ਦਾਦਾ ਤੇਰਾ ਜਮਦਾ ਖੋਤੀ ਦੇ ਬੱਚੇ ਉਹ ਕੱਲ ਜਿਹੜਾ ਨਵਾਰੇ ਸੋ ਕੌਣ ਸੀ ਉਹ ਤੇਰੀ ਦਾਦੀ ਦਾ ਵਾਕਫ ਸੀ ਜਨਾਜ਼ੇ ਖੜਾ ਹੋ ਕਹਿੰਦਾ ਗੱਲ ਸੁਣੋ ਭਾਈ ਜਿਸ ਕਿਸੇ ਨੇ ਮੇਰੇ ਪਿਓ ਕੋ ਪੈਸਾ ਲਾਣਾ ਹੱਥ ਖੜਾ ਕਰ ਦੇ ਉਹ 400 ਬੰਦੇ ਨੇ ਹੱਥ ਖੜਾ ਕਰਤਾ ਘਬਰਾ ਗਿਆ ਕਹਿੰਦਾ ਉੱਠ ਕੇ ਕਹਿ ਦੇ ਮੈਂ ਦੇ ਦੇਣਾ ਆਪਣੇ ਪੀਰਾਂ ਨੇ ਉਸ ਤੇ ਗਿਆ ਉਹਨੇ ਚੋਲਾ ਪਰਾ ਰੱਖੀ ਖਾ ਗਿਆ ਫਿਰ ਰੱਖੀ ਖਾ ਗਿਆ ਤਿਲ ਬਰਾਦਾ ਖਾ ਗਿਆ ਕੁਮਰੀ ਦਾ ਕਹਿੰਦਾ ਬਾਬਾ ਜੀ ਮੰਨ ਲੈ ਕਹਿੰਦਾ ਨਹੀਂ ਕਹਿੰਦਾ ਉੱਠ ਜਾ ਪੀਰ ਤੈਨੂੰ ਮੰਨ ਗਏ ਇੱਕ ਹੋਰ ਕਰਾ ਖਲੋਣੇ ਦੁਕਾਨ ਤੇ ਜਾ ਕਿੰਨੇ ਭਾਈ ਬਾਂਦਰ ਕਿੰਨੇ ਦਾ ਉਹ ਕਹਿੰਦਾ ਨਹੀਂ ਦਿਆ ਸ਼ੀਸ਼ਾ ਵੇਖਣ ਦੇ ਆ ਉਹ ਕੀ ਹੋ ਗਿਆ ਖੈਰ ਪੈਸੇ ਘੱਟ ਆਏ ਨੇ ਅੱਛਾ ਮੋਟਰਸਾਈਕਲ ਦੇ ਉੱਤੇ ਫੋਨ ਆ ਰਿਹਾ ਉਹ ਠਹਿਰ ਓਏ ਉਹ ਠਹਿਰ ਤਾਂ ਗੱਲ ਤੇ ਹੋਣਾ ਹੁੰਦਾ ਸੀ ਹਾਂਜੀ ਅੱਛਾ ਇੱਕ ਗੱਲ ਹੋਰ ਤੇ ਆ ਕਰੋ ਹੋ ਕਾਸਦਾ ਕਰਿਆ ਪਤਾ ਡੋਲਾ ਲੜਿਆ ਕੋਈ ਮੰਨੇਂਦਾ ਵੀ ਨਹੀਂ ਕੋਈ ਦੱਸੇਂਦਾ ਵੀ ਨਹੀਂ ਗੱਲਾਂ ਨਿੱਕੀਆਂ ਤੂੰ ਬੱਚਿਆਂ ਦੇ ਨੀ ਦੱਬਿਆ ਇਹ ਤੇ ਦੱਬੇ ਆ ਸਹੀ ਦੱਸਿਆ
112 ਵਾਲੇ ਨੂੰ ਫੋਨ ਕਰਕੇ ਕਹਿੰਦਾ ਮੇਰੀ ਅੰਮੀ ਦੀ ਅੱਗ ਬੁਝਾ। ਨਵੀਂ ਜੁੱਤੀ ਲੈ ਕੇ ਰੱਬ ਸੋਹਣਾ ਤੁਹਾਨੂੰ ਰਿਜ਼ਕ ਦਿੰਦਾ ਪਰ ਸਦਕਾ ਹੁਸੈਨ ਦਾ ਕੰਮ।
ਹਾਂਜੀ ਜ਼ਰੂਰ ਹਾਂ ਪੁੱਛੋ ਮੈਨੂੰ ਇਹ ਦੱਸੋ ਦੁਨੀਆ ਤੋਂ ਪਹਿਲਾਂ ਤੁਸੀਂ ਇੱਕ ਘੜੇਵਾਲ ਹੈ ਤੁਸੀਂ ਭੈਣ ਕਿਵੇਂ ਹੋ ਜਾਣੀ ਹੈ ਦੱਸ ਰਹੇ ਹੋ ਤੁਹਾਡਾ ਮਸਲਾ ਹੱਲ ਹੋ ਜਾਏਗਾ ਹਾਂ ਮੰਜੀ ਤੇ ਲੈ ਪੈ ਜਾਂਦੇ ਹੋ ਮੈਂ ਤੇ ਪੀਰ ਤੇਰੇ ਘਰ ਵੀ ਪੈ ਜਾਂਦੇ ਹਾਂ ਭਾਈ ਆਪਣਾ ਇਲਾਜ ਕਰਾਓ ਮੈਂ ਤੇਰੀ ਮਾਂ ਦੇ ਕਮਰੇ ਚੋ ਕੱਲੇ ਪੀਰ ਨੂੰ ਨਿਕਾਲ ਅੰਬ ਚੂਬ ਲੈਣੇ ਅੰਬ ਚੂਬ ਲੈਣਾ ਉਹ ਤੇਰੀ ਮਾਂ ਚੂਬਦੀ ਮੈਂ ਤਾਂ ਪੀਰ ਖਲੋ ਕੇ ਵਹਿੰਦੇ ਹਾਂ ਕੌਣ ਲੈ ਕੇ ਆਇਆ ਤੇਰੀ ਮਾਂ ਸਾਮਾ ਖਾਨ ਪਠਾਨ
ਗੱਡੀ ਚਲਾਉਂਦਾ ਹਾਂ ਮੈਂ ਸੋਚੀ ਇਹ ਕਰ ਉਹਨਾਂ ਦੀ ਐ ਚੱਲ ਚੁੱਕੇ ਚੁੱਕੇ ਨਾ ਚੁੱਕੇ ਚੁੱਕੇ ਨਾ ਚੁੱਕੇ ਚੁੱਕੇ ਨਾ ਚੁੱਕੇ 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 ਨਾ ਚੁੱਕੇ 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 ਮਾਰੇ ਗਾ
ਕੰਬੀਨੇਸ਼ਨ ਇਹ ਵੈਸੇ ਹੈ ਕਿ ਯਾਰ ਮੁਰਗੀ ਦੀਆਂ ਕਲੇਜੀ ਮੋਟਾ ਨਹੀਂ ਮਿਲਦੀਆਂ ਇਹ ਉਹੀ ਹੈ ਲੋਨ ਸ਼ਰੋਨ ਦੁਬਈ ਤੱਕ ਜਿਹਦੀਆਂ ਬੱਚੀਆਂ ਅਰਬ ਵਾਲਿਆਂ ਨੇ ਮਾਰ ਦਿੱਤੀਆਂ ਸਨ ਭਾਈ ਮਾਰੀਆਂ ਨਹੀਂ ਸਨ 16 ਸਾਲ ਤੋਂ ਲੈ ਕੇ 116 ਸਾਲ ਦਾ ਪਲਾਟ ਮੇਰੇ ਕੋਲ ਮੌਜੂਦ ਹੈ ਹਾਂਜੀ ਹਾਜੀ ਸਦੀਕ ਪ੍ਰਾਪਰਟੀ ਡੀਲਰ ਗੱਲ ਸੁਣ ਅੰਮੀ ਸਿੰਧਾਂ ਤੇਰੀ ਉਮਰ ਕਿੰਨੀ 80 ਸਾਲ ਲੋਵਾਂ 3000 ਦੀ ਦਿਹਾੜੀ ਨਾ ਯਾਰ 3000 ਦੀ ਦਿਹਾੜੀ ਮਾਂ ਜੀ ਦਾ ਮੂੰਹ ਵੀ ਮਿੱਠਾ ਹੋ ਜਾਏਗਾ ਗੱਲ ਸੁਣੋ ਮੇਰੀ ਕੋਠੀ ਹੈ ਤੁਹਾਡੇ ਕੋਲ ਹਾਂ ਕੋਠੀ ਕੋਠੀ ਨਹੀਂ ਜੀ ਹੁਣ ਕੋਠਾ ਵੀ ਆਏਗਾ ਆ ਗਿਆ ਸਦੀਕ ਡੀਲਰ ਤੂੰ ਲਾਈਏ ਤੂੰ ਸੋਪ ਚ ਪਠਾਨਕੋਟ ਫੜ ਜਾਨੀ ਤੇ ਤੇਰੇ ਪਿਓ ਨੂੰ ਲੋਕੀ ਗੱਲਾਂ ਕਰ ਨਹੀਂ ਆਹ
that
ਸਾਰੇ ਨੇ ਕਿ ਮੈਂ ਨੀਰਾ ਖੋਤਾ ਬੰਦਾ ਚਿੱਟਾ ਚੋਲਾ ਸਿੰਦੇ ਤਰਜੀ ਨਹੀਂ ਮੁਲੇ ਲਾ ਢੋਲੇ ਦੀ ਮਰਜੀ ਮੈਂ ਉਹਨਾਂ ਕਹੇ ਤੇਰੇ ਘਰ ਜੁੜਵਾ ਹੁੰਦਾ ਓਏ ਕਹਿੰਦਾ ਜੁੜਵਾ ਤੇ ਹੋਣਾ ਸੀ ਦੋਵਾਂ ਪਾਸੋਂ ਜ਼ੋਰ ਲੱਗਿਆ ਚਿੱਟਾ ਮੇਰਾ ਚਿੱਟੇ ਚੋਲੇ
ਬੱਚਾ ਮਾਸ਼ਾਅੱਲਾ ਮੈਂ ਤੇਰੇ ਸੱਜੇ ਜਾਣਾ ਟਿਕਟ ਲਈ
ਲੋਕਾਂ ਨੇ ਟਿਕਟ ਲਈ ਤੂੰ ਪਤਾ ਨੀ ਉਂਗਲ ਲਈ ਸਿਸਟਮ
ਬੜੀ ਚੈਟ ਹੈ ਯਾਰ
ਬਸ ਤੁਹਾਡਾ ਪਿਆਰ ਆ ਵਰਨਾ ਅੱਜ ਕੱਲ ਕੌਣ ਦਿੰਦਾ ਜੀ ਕਿੰਨੇ ਪੈਸੇ ਲੱਗੇ ਵਿਆਹ ਤੇ ਅਲਹਮਦੁਲਿਲਾ ਮੇਰਾ ਜੀ ਬਸ ਲੱਗ ਗਿਆ ਦੋਸਤ ਦੇ ਪੈਸੇ ਲੱਗੇ ਹੋਏ ਸੁਹਾਗ ਰਾਤ ਵੇਚੀ ਸੀ ਗੱਲ ਹੋਰ ਕਿਸੇ ਨੂੰ ਨਾ ਦੱਸੀ ਇਹ ਕੋਈ ਦੱਸਣ ਵਾਲੀ ਸ਼ੈ ਹੈ ਅੰਨੀ ਦੇ ਆਪਣਾ ਕੀ ਭੈਣ ਪੇਸ਼ ਕੀਤੀ ਸਾਰੇ ਦਾ ਇਹ ਉਹ ਮੂੰਹ ਮੱਲੇ ਦੀਆਂ ਔਰਤਾਂ ਨੀ ਡ੍ਰਿਪ ਲੱਗੀ ਵੇਖੀ ਚਾਲੀ ਕੇਲੇ ਭਿਓ ਖਾਈ ਲੋਹੇ ਦੇ ਪੱਠੇ ਪਾ ਕੇ ਫਿਰ ਰਿਹਾ ਕਿਤੇ ਕੇਲਾ ਨਾ ਖਾਜੇ ਆਪਣੇ ਬੰਦੇ ਨੂੰ ਕਹਿੰਦੀਆਂ ਮੇਰੇ ਨਾਲ ਵਿਆਹ ਕੀਤਾ ਹੀ ਗੋਦ ਲਿਆ ਇਹਦੀ ਬੁੱਢੀ ਕਹਿੰਦੀ ਮੈਂ ਤੇਰੇ ਕੋਲ ਤਲਾਕ ਲੈਣੀ ਹੈ ਕਿੰਨਾ ਵੇਖ ਲਾ ਕਹਿੰਦੀ ਵੇਖਿਆ ਤੇ ਕਹਿਣ ਡਈ ਆਪਣੇ ਬੰਦੇ ਨੂੰ ਲੱਭੀ ਨਹੀਂ ਸਾਰੀ ਰਾਤ ਵਿਚਾਰਾ ਥੱਕ ਟੁੱਟ ਕੇ ਲੱਭ ਕੇ ਜਦੋਂ ਥੱਕ ਕੇ ਬੈਠਾ ਤੇ ਬੈਠਾ ਤੇ ਦੁੱਧ ਵਾਲੇ ਗਲਾਸ ਹੀ ਆਉਂਦੇ ਸੀ ਐਡੀ ਪਤਲੀ ਜਿਹੀ ਸਲਵਾਰ ਪਾਉਣ ਲੱਗੀ ਆਪਣੀ ਸਲਵਾਰ ਦੇ ਲੇਫੇ 'ਚ ਫਸ ਗਈ ਇਧਰ ਦੇ ਮਾਂ ਨੇ ਆਰਡਰ ਜੰਮਿਆ ਇਹਨਾਂ ਦੀ ਮੰਜੀ ਚੋਂ ਖਟਮਣ ਡਿੱਗੇ ਤੇ ਕਹਿੰਦਾ ਸੀ ਮੱਝਾਂ ਨਹੀਂ ਥੋੜਾ ਜਿਹਾ ਖਾਓ ਪੀਓ ਵੀ ਇਹ ਨਾ ਮੈਂ ਸੁਹਾਗ ਰਾਤ ਨੂੰ ਲਾੜਾ ਤੈਨੂੰ ਕੁੰਦਰੀ ਲਾਵੇ ਤੇ ਤੂੰ ਦੰਦ ਚ ਪਈ ਤੈਨੂੰ ਉਸ ਦੁਆਰਾ ਕੁੱਕੜਿਆਂ ਦਾ ਯਾਦ ਨਹੀਂ ਹੱਥ ਚ ਮਸਵਾਕ ਫੜ ਕੇ ਕੁੱਕੜ ਤੇ ਬਹਿ ਕੇ ਕਹਿੰਦੀ ਮੈਂ ਜੰਗ ਤੇ ਚੱਲੀ ਭਾਰਤ ਮਾਂ ਪਿਓ ਨੀ ਕਹਿੰਦੇ ਇਹ ਵੱਖਰਾ ਮੂੰਹ ਵੱਟੀ ਚਲੋ ਜੇ ਸੁਣਾਈਏ ਜਿੰਨੇ ਜਿੰਨੇ ਮਰਜ਼ੀ ਆਪਣੀ ਬੁੱਢੀ ਨੇ ਮੱਥੇ ਤੋਂ ਚੁੰਮੀ ਲੈ ਕੇ ਕਹਿੰਦਾ ਜਗ੍ਹਾ ਜੂਠੀ ਜੂਠੀ ਲੱਗ ਬੇਖੌਫ ਹੋ ਕੇ
ਪਠਾਨ ਸਮੁੰਦਰ ਚ ਡੁੱਬ ਕੇ ਮਰ ਗਏ, ਬੈਰੀ ਜਹਾਜ਼ ਖਰਾਬ ਹੋ ਗਿਆ, ਸਾਰੇ ਉਤਰ ਕੇ ਧੱਕਾ ਲਾਉਣ ਲੱਗ ਸ਼ੇਰ ਕਾ ਪਿੰਜਰਾ ਲੈ ਲੋ, ਸ਼ੇਰ ਕਾ ਪਿੰਜਰਾ, ਸ਼ੇਰ ਕਾ ਪਿੰਜਰਾ ਲੈ ਲੋ। ਮੈਂ ਕੋਲ ਜਾ ਕੇ ਵੇਖਾਂ ਤੇ ਕੱਛੇ ਵੇਚ ਰਹੇ, ਵਕਤ ਉਹੀ ਅੱਛਾ ਸੀ ਜਦੋਂ ਤੈਨੂੰ 500 ਦੇ ਕੇ ਮਿਲ ਲਈ। ਦਰਬਾਰ ਤੇ ਗਿਆ ਇੱਕ ਬੰਦਾ, ਕਹਿੰਦਾ ਬਾਬਾ ਜੀ ਘਰ ਮੇਰੇ ਘਰ ਪੁੱਤਰ ਹੋਵੇ ਮੈਂ ਸੋਨੇ ਦਾ ਚੂਹਾ ਚੜਾਵਾਂਗਾ। ਪਿੱਛੇ ਇੱਕ ਬੰਦਾ ਹੋਰ ਖਲੋਤਾ, ਕਹਿੰਦਾ ਬਾਬਾ ਜੀ ਮੇਰੇ ਘਰ ਪੁੱਤਰ ਹੋਵੇ ਮੈਂ ਚਾਂਦੀ ਦਾ ਚੂਹਾ ਚੜਾਵਾਂਗਾ। ਪਿੱਛੇ ਇਹ ਖਲੋਤਾ, ਕਹਿੰਦਾ ਬਾਬਾ ਜੀ ਮੈਨੂੰ ਕਿਡਕੀ ਦੇ ਦੋ ਮੈਂ ਦੋਵੇਂ ਫੜ ਲਾਂਗਾ। ਸ਼ੌਕੀਨ
ਨੱਚਣੀਆਂ
अपनी भैन ने
ਵਾਜਿਆਂ ਨਾਲ ਲੜ ਪਿਆ ਕਹਿੰਦਾ ਸਾਰਾ ਰਿਸ਼ਤ ਬੰਦ ਹੋ ਗਿਆ ਤੁਸੀਂ ਵਾਜਿਆਂ ਵਜਾਉਂਦੇ ਆਪਣੇ ਵਿਆਹ ਦੇ ਸਿਗਰ ਲਾ ਕੇ ਆਪਣੀ ਬੁੱਢੀ ਨੂੰ ਕਹਿੰਦੇ ਨੇ ਐਕਸਕਿਊਜ਼ ਮੀ ਬੇਗਮ ਦਰਅਸਲ ਮੈਨੇ ਨਾ ਸੁਹਾਗ ਰਾਤ ਵੇਚਦੀ ਹੈ। ਅੱਛਾ ਸੋਹਣੀ ਕੁੜੀ ਨੱਚ ਰਹੀ ਹੋਵੇ ਨਾ ਤਿਉਹਾਰ ਚ ਬੰਦਾ ਕਹੇ ਯਾਰ ਹੈ ਬਾਬਾ ਪੀ ਸਕੀ ਲੱਗ ਕੇ ਨਾ ਕਿਤੇ ਇਹਦੇ ਪਿੱਛੇ ਮਕਾਨ ਵੇਚ ਜਾਣਾ ਇਹ ਤਾਂ ਨਾਲ ਦੀ ਸੀਟ ਤੇ ਬੈਠਾ ਹੁੰਦਾ ਬਾਜੀ ਆਪਣੀ ਵਾਲਾ ਸਾਹਿਬ ਦੀ ਦੁਆ ਸੀ ਤੁਸੀਂ ਕਮਾ ਕੇ ਨਹੀਂ ਖਾਣਾ ਵਾਲਾ ਨੱਚਦੀ ਦਾ ਖਾਣਾ ਇਹੋ ਜਿਹੇ ਮੁੰਡੇ ਆਪਣੀ ਬਾਜੀ ਨੂੰ ਕਹਿੰਦੇ ਨੇ ਬਾਜੀ ਤੂੰ ਚਾਹੇ ਤੇ ਮੈਂ ਮਰੀ ਵੇਖ ਸਕਦਾ ਬਾਜੀ ਦੀ ਗੁੱਤ ਫੜ ਕੇ ਕੰਜ ਮਾਰਦੀ ਕਹਿੰਦਾ ਐਡੀ ਸੋਹਣੀ ਫੇਰ ਹੋਈ ਮਹਿਰਾਮ ਆਪਣੇ ਪ੍ਰਵੇਸ਼ ਕਹਿੰਦਾ ਮੈਂ ਤੇਰੀ ਘੜੀ ਰਾਹ ਨਾ ਕਿਦਾ ਚਾਹਦਾ ਚੱਲ ਕਹਿੰਦਾ ਕਿਉਂ ਤੂੰ ਸਾਡੀ ਭੈਣ ਨਹੀਂ ਰੱਖੀ ਇਹਦੀ ਸਿਸਟਰ ਧੁੰਮੀ ਤੇ ਪੱਟੀ ਕਰਾ ਰਹੀ ਕਹਿੰਦਾ ਕੀ ਹੋਇਆ ਕਦੋਂ ਕਹਿੰਦਾ ਲੜ ਆਉਂਦਾ ਆਪ ਕਿਤਨੀ ਖੂਬਸੂਰਤ ਲੱਗ ਰਹੀ ਹੋ ਮਾਸ਼ਾਅੱਲਾ ਇਤਨਾ ਪਿਆਰਾ ਡਰੈਸ ਲੱਗ ਰਿਹਾ ਹੈ ਤੇਰੀ ਉਰਦੂ ਸੁਣ ਲਓ ਤਾਂ ਕਿਰਾਇਆ ਤੇ ਰਹਿੰਦਾ ਮੇਰੇ ਵਰਗੀ ਅੰਮੀ ਦੀ ਆ ਤੂੰ ਇਹ ਸੋਚ ਪਹਿਲੀ ਨੂੰ ਗੈਸ ਦਾ ਬਿੱਲ ਦੇਣਾ 10 ਨੂੰ ਬਿਜਲੀ ਦਾ ਬਿੱਲ ਦੇਣਾ ਨੌਂ ਨੂੰ ਬੱਚਿਆਂ ਦੀ ਫੀਸ ਵੀ ਦੇਣੀ ਤੇ ਤੇਰੀ ਫੈਮਿਲੀ ਤੇ ਅਲਫਲਾ ਬੈਂਕ 'ਚ ਸੌਂਦੀ ਹੈ ਨਾ ਛੇ ਸੁਣਾ ਧੰਨਵਾਦ ਨਹੀਂ ਲੇਡੀ ਤਿਆਰ ਕਰ ਲਈ ਹੋਈ ਕੱਟੇ ਨੂੰ ਆ ਜਾ ਵੀ ਛੇ ਸੁਣਾ ਤੂੰ ਤਾਂ ਉਹਨਾਂ ਨੂੰ ਮਜ਼ਾ ਆਉਂਦਾ ਤੁਹਾਡੇ ਮੂੰਹ ਸੁਣ ਕੇ ਬੁੱਲੇ ਸ਼ਾਹ ਸਰਕਾਰ ਦਾ ਕਲਾਮ ਸੁਣਾ ਹਾਂ ਅੰਗੂਠੀਆਂ ਕਾਦ ਲਈ ਪਾਈਆਂ ਯਾਰ ਵੈਸੇ ਆਟਾ ਗੁੰਨਣ ਲੱਗਿਆ ਸਾਰੀਆਂ ਕਿ ਅਗਲੇ ਬੰਦੇ ਦੀ ਆਟਾ ਆਰਾਮ ਨਾਲ ਗੁੰਨਿਆ ਕਰੋ ਆਟਾ ਜਦੋਂ ਗੁੰਨਿਆ ਕਰੋ ਕੋਸ਼ਿਸ਼ ਕਰਿਆ ਕਰੋ ਅੱਗੇ ਪਰਦਾ ਲਾਇਆ ਕਰੋ ਤੇ ਕਿਉਂਕਿ ਆ ਬਗੈਰਤ ਏਡਾ ਠਰਕੀ ਇਹਦੀ ਮਾਂ ਦੇ ਸਾਹਮਣੇ ਡਰਦੀ ਤੱਪੜੀ ਨਹੀਂ ਮਾਰਦੀ ਬਗੈਰਤ ਨਾਲ ਫਿਲਮ ਲਾ ਕੇ ਬਹਿ ਜਾਂਦਾ ਅੱਛਾ ਬੁੱਲੇ ਸ਼ਾਹ ਸਰਕਾਰ ਦਾ ਕਲਾਮ ਜਿਸ ਯਾਰ ਨੇ ਯਾਰ ਹਜ਼ਾਰ ਉਮਰ ਉਸ ਯਾਰ ਨੂੰ ਯਾਰ ਨਾ ਸਮਝੀ ਤੇ ਦੇਣਾ ਹੱਦ ਤੋਂ ਵੱਧ ਕੇ ਪਿਆਰ ਕਰੇ ਉਹਦੇ ਪਿਆਰ ਨੂੰ ਪਿਆਰ ਨਾ ਸਮਝੀ ਹੋਵੇ ਯਾਰ ਤੇ ਦੇਵੇ ਹਾਰ ਤੈਨੂੰ ਉਸ ਹਾਰ ਨੂੰ ਹਾਰ ਨਾ ਸਮਝੀ ਤੇ ਬੁੱਲੇ ਸ਼ਾਹ ਭਾਵੇਂ ਜਿੰਨਾ ਵੀ ਯਾਰ ਗਰੀਬ ਹੋਵੇ ਉਹਦਾ ਪਿਆਰ ਬੇਕਾਰ ਅੱਖਾਂ ਤਿਰਛੀਆਂ ਵੇਖ ਕੇ ਮਾਂ